सत श्रीकाल दोस्तों, ये आर एक्स 135 जो अपने को सेल पर 2005 मॉडल, ये वो बाइक है, तो वो वीडियो है। तो यदि आप किट चेक करते पे सी, देखो बिल्कुल ओके स्टैंडर्ड साइज है, स्टैंडर्ड पिस्टन है बिल्कुल। तो अपने को 25 नंबर पिया सी, आप पा के चेक करते पे हैं किट पिस्टन बिल्कुल ओके है, पै नहीं रहा, ठीक है। 25 नंबर है ये वाला पिस्टन, तो आ किट बिल्कुल स्टैंडर्ड है। तो यदा इंजन हल तक खुलिया नहीं है, देख सकते हो इंजन में हल तक चाबी नहीं लगी, ये कार्बोरेटर सब बिल्कुल ब्रांड न्यू है। क्लच टप यदा खुलिया होया, ये पता नहीं क्यों खुलिया हो, पहला खुलिया हो क्लच टप। इस तो अलावा यदा सलेंसर चेंज है, तो एक हैंडल साढ़े पंजाब थोड़ा जहा है भी हैंडल चौड़ा सलेंसर आवाज़ वाला चाहिए, तो वह तीन मीटर नाल देने बिल्कुल। इस तो अलावा ये अपने ईवी नंबर है, ये बाइक फस्ट ओनर है, मतलब कि हाले मतलब फस्ट ओनर के कोल ही बाइक उस मैं खरीदया, तो हमने पहला मेरे नाम होगा, उस तो बाद अगले दूजे बंदे का नाम होगा। तो आ देख सकते हो तुम बिल्कुल ओके हो। तो ई फोर यदि किट है, इधरों ई फोर है ओरिजिनल नाल दी किक है, तो ये है जी ओरिजिनल किट 40L00 135 फोर स्पीड की किट है, आ देख सकते हो तुम बिल्कुल ओके। इंजन का मेन नट नाल चाबी नहीं लगी, तो इस साइड तो कार्बोरेटर टॉल फिल्टर नाल दी लग्या होया इहनूं, तो ये बाइक खड़ा सी काफ़ी टाइम तो। टैंकी दा रंग देख लो बिल्कुल नाल दा, टापे नाल दे ने तोशी दे, ते इक साढ़े पंजाब च भी चेंज करिया हुंदा वी, कई लोग पत्तियां लवा लैंदे आ, ते ये चीज़ है। दूजी चीज़ च होर है, इहदे यामा दी फास्ट एड किट हैगी ओरिजिनल नाल दी, जो 2005 च आउंदी सी, ए आई सी 2005 च, उस तो पहला होर पैकिंग आउंदी सी, ये 2005 मॉडल दी है, ते फास्ट एड किट है, ते इहदे नाल टूल आए सी जो भी है, ये इस पैकिंग च टूल सीगे। ते दूजी चीज़ है भी चैसी कोई इहदे प्रिंटिंग नहीं हैगी, जो है ओरिजिनल है, ठीक है। ते इंजन ते भी मैं थानू दिखा दिंदा, कोई पंचिंग नहीं, कोई कुछ नहीं हैगी, बिल्कुल ओरिजिनल फ्रेम है, तो मतलब कि बिल्कुल सीधा चलता बाइक। एक बार कितने हो सकता माड़ा मोटा झरीट आ लगी हुई है, वह भी गिर गया हो, टेढ़ा टुडा हो गए वो अलग चीज़ है, पर यह हाथ छड़ के बिल्कुल सही चलता बाइक, बिल्कुल सीधा है, जिन्हों कहते हैं नक् की सेहत, सीधा चलता बाइक, एन बिल्कुल सीधा बाइक है, कोई खिंचदा नहीं, कोई कुछ नहीं करता, बिल्कुल सही चलता। तो अगले टायर की तुम अलाइनमेंट देख चुके हो, ये पिछले टायर भी देख लो, बिल्कुल एन सीधा बाइक है। तो इस तो अलावा टैंकी अंदर तो बहुत ज़्यादा साफ है, मैं थोनों वो भी दिखा दिना, टैंकी टैंकी दिखा दिना जी, मैं टैंकी तो ए लगती है जिमें अजे नवी पाई होंगी है, अंदरों इदा ही इन्नी साफ है टैंकी सारी, कोई जंग नहीं लगी हुई, कोई कुछ नहीं है, बिल्कुल नीट एंड क्लीन टैंकी साफ है। इस अलावा जी अपना मटगाड़ है बिल्कुल साफ ने दोनों, कोई क्रोम नहीं, कोई कुछ नहीं, तो बिल्कुल एन ओरिजिनल मटगाड़ है, कोई क्रोम नहीं, कितों गले नहीं हुए। ये पेंट बैटरी की वजह नाल खड़न करके दा उतर गया, क्या देख सकते हो मटगाड़ बिल्कुल साफ है अंदरों बाहरों, बिल्कुल एन क्लीन ने मटगाड़, ये कोई दिक्कत वाली गल नहीं। शॉकर नाल दे जो स्कॉट दे आउंदे सी, उही शॉकर ने,
ਤੇ ਇਹਦਾ ਜਿਹੜਾ ਇੰਜਨ ਹੈ ਹੁਣ ਇਹਦੀ ਮਤਲਬ ਕਿ ਨਾ ਕੋਈ ਇਹਨਾਂ ਤੋਂ ਮੰਗ ਕੇ ਲੈ ਗਿਆ ਸੀ ਤੇ ਇਹਦੇ 'ਚ ਟੂਟੀਅਲ ਪਾਉਣਾ ਭੁੱਲ ਗਿਆ ਤੇ ਉਸ ਦੀ ਵਜ੍ਹਾ ਨਾਲ ਨਾ ਇਹਦਾ ਇੰਜਨ ਦੀ ਇਹਦੀ ਕਰੰਕ ਦੀ ਆਵਾਜ਼ ਆਉਂਦੀ ਅੰਦਰੋਂ ਤੇ ਉਦਾਂ ਬਾਈਕ ਚੱਲਦਾ ਰਨਿੰਗ ਹੈ ਪਰ ਇਹਦੀ ਕਰੰਕ ਦੀ ਆਵਾਜ਼ ਆਉਂਦੀ ਹੈ ਕਿਉਂਕਿ ਟੂਟੀਅਲ ਮੁੱਕ ਗਿਆ ਸੀ ਤਾਂ ਫਿਰ ਇਹਦੀ ਕਰੰਕ ਖੜਕ ਗਈ ਸੀ ਤੇ ਹੁਣ ਇਹ ਬਾਈਕ ਆਪਣਾ ਪਿਸਟਨ ਤਾਂ ਇੱਦਾਂ ਹੀ ਚੱਲ ਸਕਦਾ ਪਰ ਇਹਦੀ ਕਰੰਕ ਰਿਪੇਅਰ ਕਰਾਉਣੀ ਪਊਗੀ ਇਹਦਾ ਇੰਜਨ ਇੱਕ ਵਾਰ ਖੁੱਲੂਗਾ ਅਤੇ ਓਰੀਜਨਲ ਗੇਅਰ ਲੀਵਰ ਨਾਲ ਦਾ ਜੋ ਵੀ ਹੈ ਸੈਂਟਰ ਸਟੈਂਡ ਸਾਈਡ ਸਟੈਂਡ ਸਭ ਕੁਛ ਨਾਲ ਦਾ ਹੀ ਇਹਦਾ ਇਸ ਤੋਂ ਇਲਾਵਾ ਮੀਟਰ ਜੋ ਜੈਨੂਨ ਹੁੰਦਾ ਉਹੀ ਹੈ ਅਤੇ ਇਹ ਚੱਲਿਆ ਵਾ ਵੀ ਇੰਨਾ ਕੀ ਹੈ ਮੋਟਰਸਾਈਕਲ ਮਾੜਾ ਮੋਟਾ ਵੱਧ ਚੱਲਿਆ ਹੋਊਗਾ ਕਿਉਂਕਿ ਫਿਲਹਾਲ ਮੀਟਰ ਬੰਦ ਹੈ ਕਿਉਂਕਿ ਬਾਈਕ ਘੱਟ ਤੋਂ ਘੱਟ ਜ਼ਿਆਦਾ ਨਹੀਂ ਤਾਂ ਬਾਰਾਂ ਤੇਰ੍ਹਾਂ ਸਾਲ ਜਾਂ 14 ਸਾਲ ਹੋ ਗਏ ਇਹਨੂੰ ਖੜ੍ਹੇ ਨੂੰ ਬਾਈਕ ਨੂੰ ਇੱਦਾਂ ਹੀ ਖੜ੍ਹਾ ਸੀ ਆਪਾਂ ਉਹਨਾਂ ਦੇ ਗੈਰਜ 'ਚ ਖੜ੍ਹਾ ਸੀ ਆਪਾਂ ਲੈ ਆਏ ਹਾਂ ਉਹਨਾਂ ਤੋਂ ਅਤੇ ਜਿਹੜਾ ਸਲੰਸਰ ਇਹ ਵੀ ਚੇਂਜ ਸੀਗਾ ਇਹਦਾ ਕਿਉਂਕਿ ਸਾਡੇ ਆਵਾਜ਼ ਵਾਲਾ ਪਸੰਦ ਕਰਦੇ ਹਾਂ ਅਤੇ ਕਰੋਮ ਵਾਲਾ ਲੱਗਿਆ ਹੋਇਆ ਸੀ ਇਹਦੇ 'ਚ 3 ਚੀਜ਼ਾਂ ਚੇਂਜ ਨੇ ਪਿੱਛੇ ਵਾਲਾ ਕੁੰਡਾ ਉਤਾਰਿਆ ਹੋਇਆ ਦੂਜਾ ਇਹਦਾ ਸਲੰਸਰ ਉਤਾਰਿਆ ਹੋਇਆ ਅਤੇ ਤੀਜਾ ਇਹਦਾ ਆਹ ਹੈਂਡਲ ਚੇਂਜ ਹੈ ਅਤੇ ਇਹ ਚੀਜ਼ਾਂ ਦੇ ਵਿੱਚ ਚੇਂਜ ਨੇ ਬਾਕੀ ਸਾਰਾ ਬਾਈਕ ਓਰੀਜਨਲ ਹੈ ਟਾਪੇ ਸਾਈਡ ਪੈਨਲ ਦੋਨੇ ਤੋਸ਼ੀ ਦੇ ਓਰੀਜਨਲ ਹੈ ਕੋਈ ਸਾਈਡ ਪੈਨਲ ਦਾ ਕੋਈ ਨੱਕਾ ਨਹੀਂ ਟੁੱਟਿਆ ਹੋਇਆ ਕੋਈ ਕੁਛ ਨਹੀਂ ਟੁੱਟਿਆ ਹੋਇਆ ਬਿਲਕੁਲ ਐਨ ਓਰੀਜਨਲ ਹੈ ਅਤੇ ਇਹਦੇ ਇੱਕ ਚੀਜ਼ ਹੋਰ ਹੈ ਇਹਦੇ ਟਾਪੇ 'ਚ ਖੋਲ੍ਹ ਕੇ ਚੈੱਕ ਕਰਾਉਣਾ ਉਹ ਚੀਜ਼ ਉਹ ਅੱਜ ਤੱਕ ਮੈਂ ਬਹੁਤ ਘੱਟ ਬਾਈਕਾਂ ਦੇ ਵਿੱਚ ਦੇਖੀ ਆ ਉਹ ਚੀਜ਼ ਉਹ ਇਸੇ ਬਾਈਕ ਦੇ ਵਿੱਚ ਦੇਖੀ ਮੈਂ ਪਹਿਲੀ ਵਾਰ ਇਹ ਨਟ ਨਾ ਜਿੰਨਾ ਮਰਜ਼ੀ ਖੋਲ੍ਹ ਦੋ ਥੱਲੇ ਨਹੀਂ ਗਿਰਦਾ ਹੈਗਾ ਅਤੇ ਦੇਖੋ ਇਹ ਟਾਪੇ ਤੋਸ਼ੀ ਦੇ ਅਤੇ ਇਹਦੇ 'ਚ ਪੱਤੀ ਲੱਗੀ ਹੋਈ ਹੈ ਸਪੈਸ਼ਲ ਜਦੋਂ ਨਟ ਖੋਲ੍ਹੋਗੇ ਤਾਂ ਇਹ ਗਿਰ ਨਹੀਂ ਦਿੰਦੀ ਹੈਗੀ ਨਟ ਨੂੰ ਇਹ ਬਹੁਤ ਰੇਅਰ ਹੈ ਮੋਨੋਗ੍ਰਾਮ ਓਰੀਜਨਲ ਨਾਲ ਦੇ 'ਚ ਲੱਗੇ ਹੋਏ ਨੇ ਦੇਖ ਲਓ ਲੋਕ ਲੱਗੇ ਹੋਏ ਕੋਈ ਟਾਪੇ 'ਚ ਕਰੈਕ ਨਹੀਂ ਬਿਲਕੁਲ ਐਨ ਓਕੇ ਪਏ ਨੇ ਅਤੇ ਆਹ ਜਿਹੜੀ ਉਦੋਂ ਬੈਟਰੀ ਆਉਂਦੀ ਸੀ ਉਹੀ ਟੂਟੀਅਲ ਡੱਬਾ ਬੈਟਰੀ ਜਿਹੜੀ ਆਉਂਦੀ ਸੀ ਉਹ ਲੱਗੀ ਹੋਈ ਹੈ ਫਿਊਜ ਬੋਕਸ ਲੱਗਿਆ ਹੋਇਆ ਜੋ ਮਰਜ਼ੀ ਇੱਥੋਂ ਬਿਲਕੁਲ ਸਾਫ਼ ਹੈ ਅਤੇ ਪਾਈਪ ਉਹਦੀ ਲੱਗੀ ਹੋਈ ਹੈ ਦੇਖ ਲਓ ਐਨ ਇਹ ਬਾਈਕ ਆਪਣਾ ਸੇਲ 'ਤੇ ਹੈ ਇਹ ਪਹਿਲਾਂ ਫਸਟ ਓਨਰ ਹੈ ਅਤੇ ਦੂਜਾ ਓਨਰ ਇਹਦਾ ਮੈਂ ਬਣੂੰਗਾ ਮੇਰੇ ਤੋਂ ਬਾਅਦ ਜਿਹਦੇ ਕੋਲ ਜਿਹੜੀ ਬਾਈਕ ਹੈ ਇਹ ਜਾਊਗੀ ਉਹ ਥਰਡ ਓਨਰ ਹੋਊਗਾ ਇਹਦਾ ਅਤੇ ਇੱਕ ਜਗ੍ਹਾ ਛੋਟੀ ਜਿਹੀ ਇਹਦੀ ਆਪਣਾ ਵੈਲਡਿੰਗ ਹੋਈ ਹੋਈ ਹੈ ਉਹ ਆਹ ਜਗ੍ਹਾ ਮੜੀ ਜੀ ਪਤਾ ਨਹੀਂ ਉਹ ਕਿਤੇ ਹੋਰਨ ਲਾਇਆ ਹੋਣਾ ਟੁੱਟ ਗਿਆ ਹੋਣਾ ਵਾਸ਼ਲ ਇੱਥੇ ਥੋੜ੍ਹੀ ਜਿਹੀ ਵੈਲਡਿੰਗ ਹੈ ਅਤੇ ਬਾਕੀ ਉੱਦਾਂ ਬਾਈਕ ਕਿਤੇ ਹੋਰ ਕੋਈ ਵੈਲਡਿੰਗ ਨਹੀਂ ਹੈਗੀ ਨਾ ਥੱਲੇ ਚੈਂਬਰ ਕੋਈ ਕਰੈਕ ਨਹੀਂ ਹੈਗਾ ਬਿਲਕੁਲ ਐਨ ਓਕੇ ਸਾਫ਼ ਬਾਈਕ ਹੈ ਆਹ ਇੱਕ ਛੋਟਾ ਜਿਹਾ ਸਪੋਟ ਇਹਦਾ ਵੈਲਡਿੰਗ ਵਾਲਾ ਹੋਰ ਕੋਈ ਵੈਲਡਿੰਗ ਨਹੀਂ ਅਤੇ ਚੋਕਰ ਵੀ ਇਹਦੇ ਨਾਲ ਦੇ ਜੋ ਵੀ ਆਉਂਦੇ ਸੀ ਉਹੀ ਹੈ ਵੀ ਇਹ ਨਹੀਂ ਹੈ ਚੇਂਜ ਹੈ ਜਾਂ ਕੁਛ ਅਤੇ ਅਗਲੇ ਇਹਦੇ ਇੰਡੀਕੇਟਰ ਨਾਲ ਦੇ ਹੀ ਨੇ ਓਰੀਜਨਲ ਜੋ ਆਉਂਦੇ ਸੀ ਉਹੀ ਨੇ ਅਲਫਾ ਟੋਇਆ ਦੇ ਉਹਦੇ ਇੰਡੀਕੇਟਰ ਨੇ ਹੈੱਡਲਾਈਟ ਵੀ ਨਾਲ ਦੀ ਹੈ ਓਰੀਜਨਲ 2005 ਮਾਡਲ ਦੀ ਸਿੰਗਲ ਬੱਲਬ ਵਾਲੀ ਲਾਈਟ ਹੈ ਅਤੇ ਬੈਕ ਲਾਈਟ ਵੀ ਇਹਦੀ ਨਾਲ ਦੀ ਓਰੀਜਨਲ ਹੈ ਸਿਰਫ ਸਾਈਡ ਪਿਛਲੇ 2 ਇੰਡੀਕੇਟਰ ਇਹ ਵੀ ਚੇਂਜ ਨੇ ਇਹਦੇ 2 ਇੰਡੀਕੇਟਰ ਚੇਂਜ ਨੇ ਬਾਕੀ ਆਹ ਮੱਡ ਫਲੈਪ ਅੱਗੇ ਪਿੱਛੇ ਸਭ ਕੁਛ ਲੱਗਿਆ ਹੋਇਆ ਬਾਈਕ ਕਿਸੇ ਨੂੰ ਚਾਹੀਦਾ ਹੋਵੇ ਆਪਣੇ ਨਾਲ ਕੰਟੈਕਟ ਕਰ ਸਕਦਾ ਹੈ ਅਤੇ ਇਹਦਾ ਇੰਜਨ ਜ਼ਰੂਰ ਖੁੱਲੂਗਾ 25 ਨੰਬਰ 'ਤੇ ਜਾਊਗਾ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਧੰਨਵਾਦ ਕਰਿਓ ਅਤੇ ਇਸ ਤੋਂ ਬਾਅਦ ਇੱਕ ਹੋਰ ਬਾਈਕ ਆਉਣਾ ਉਹਦੀ ਵੀਡੀਓ ਪਾਵਾਂਗੇ ਅਤੇ ਬਾਈਕ ਆਪਣਾ ਉਹ ਸ਼ਾਇਦ 5-speed ਹੈ ਅਤੇ ਉਹਦੀ ਵੀਡੀਓ ਪਾਉਣੀ ਹੈ ਸੇਲ 'ਤੇ ਅਤੇ ਉਹ ਥੋੜ੍ਹੇ ਦਿਨਾਂ ਬਾਅਦ ਪਾਵਾਂਗੇ ਪਹਿਲਾਂ ਇਹ ਪਾਤੀ ਵੀਡੀਓ ਆਪਾਂ ਓਕੇ